सारे किसान भरावां नूं पहलां तां प्यार भरी सति श्री अकाल। तुहाडा अपने चैनल थंदे एग्रीकल्चर फार्म ते स्वागत है। जिहड़े किसान वीर चैनल ते नवें ने, कृपा करके चैनल नूं सबसक्राइब करो, वीडियो नूं लाइक ते शेयर करो, बैल वाला बटन जरूर दबायो तां जो हर एक लेटैसट जानकारी सब तों पहलां तुहाडे तक पहुँच सके। ते किसान वीरो, जो अपने हुण दा अपना जो टाइम सीगा लगातार एक हफ्ते दा, जो पंजाब दे विच आपां टाइम लंघाया, मीहां दा दौर आपां लंघाया गा, ते मीहां दे दौर दे नाल आपां नूं पत्ता लपेट तों तां बहुत वधिया निजात मिल गई। तो खैर हुण जो मौसम बदलवाई दा सीगा वह भी लंघ चुकिया। खुशखबरी की गल तुहाडे लई इह आ वी हुण मौसम अगे आउण वाला जो मौसम आ वह खुशक रहण दी ही उम्मीद आ, साफ मौसम की उम्मीद है। तो परमात्मा करे अपने जो वीर ने गे जिन्हां ने झोना वढ़ना उन्हां दा झोना वढ़िया भी जावे, जिन्हां दा झोना अजे निसर रहा वधिया निसारा होवे, वधिया झाड़ आवे, तो हर एक की मेहनत पल्ले पवे तो अगली फसल चंगी तरह बीजी जाए। क्योंकि किसान वीरो लगातार अपने नाल जो 2-3 साल तो हो रही है अपने किसानी घाटे दे विच ही जा रही है, क्योंकि बेमौसम जो मीह गड़ेमारी हो रही है वो बहुत ज़्यादा अपना नुकसान होंदा गा। तो अज आपां तुहाडे नाल गल्लां बातां करांगे, जानकारी सांझी करांगे झोने का जो झाड़ आ रहा उहदी, मौसम की, तो जो अगे आने वाली वरायटियां नेगियां भी झाड़ किदां दा आपां रहण दा अनुमान है। किसान भीरो, जो अपने अंकड़े सामने आ रहे नेगे, जो हुण अपने मौजूदा झाड़ आ रहे ने, जिद्दां हुण अपनी ज़्यादा कटाई 1692, 1847 ते 1509 की चल रही आ, इहदे जो पंजाब दे विच लगातार अंकड़े आपां नूं सामने आ रहे ने, झाड़ इहदा अपने 23 तों लै के 25, 26, 27 क्विंटल तक भी झाड़ देखने को मिल रहा, 22-23 क्विंटल तो लैके 27, 26, 27 क्विंटल तक अपन नॉर्मल झाड़ देखने को मिल रहा, जो एवरेज झाड़ आता गा जिदा 25-26 क्विंटल का। तो झाड़ बहुत वधिया मनिया जाता बासमती का, है तो रेट किसान भीरों इस बार किसानों के हथ रंगन वाला काम है, परमात्मा ने वधिया उन्हों का सुनी हुई है गल। रेट तकरीबन जो अज का नाभे की मंडी का रेट सीगा 3200 तो लैके 3765 रुपये जो लास्ट रेट लग्या नाभे की मंडी के 1692 का, बहुत वधिया रेट मिले किसानों। किसान वीर गल्लां बातां हुई, उन्होंने दस्या भी तकरीबन 5 क्विंटल 10 किलो उन्होंने बिघे की एवरेज जीरी की पई आ, मन के चलो 25.5 क्विंटल का झाड़ आया, तो बाकी रेट 3765 लग्या। जो 1509 सी तकरीबन 3700, 3500, 3700 तक 1509 जा रही है, 1847 भी 3400, 3500, 3700 तक लग रही है, क्योंकि 1847 के विच एक समस्या आ रही है, उहदे विच हरे दाने की समस्या बहुत आ रही है। तो दूजी किसान वीरो, उहदे विच चौल टुटण की समस्या कहने दस रहे ने भी, जो उहदा चौल आ थोड़ा जिहा बरीक है, ਬਰੀਕ ਚੌਲ ਕਰਕੇ ਜਦੋਂ ਗਿੱਲਾ ਝੋਨਾ ਹੁੰਦਾ ਜ਼ਿਆਦਾ ਚੌਲ ਦਾ ਟੋਟਾ ਬਣਦਾ, ਅਤੇ ਸੈਲਰ ਮਾਲਕ ਥੋੜ੍ਹਾ ਜਿਹਾ ਨੱਕ ਮਾਰਦੇ ਨੇ ਲੈਣ ਨੂੰ। ਅਤੇ ਝਾੜ ਬਹੁਤ ਵਧੀਆ ਮਿਲ ਰਹੇ ਨੇ ਕਿਸਾਨ ਵੀਰੋ, ਕਿਉਂਕਿ ਇੱਕ ਗੱਲ ਆਪਾਂ ਦੇਖੀ ਗਈ ਹੈ, ਚਲੋ ਜੋ ਗੱਲਾਂ ਕਿਤਾਬੀ ਨੇ ਉਹ ਹੋਰ ਨੇ, ਜੋ ਆਪਣੇ ਕਿਸਾਨਾਂ ਦਾ ਤਜਰਬਾ ਹੋਰ ਆ, ਜਿਹੜੇ ਸਾਲ ਆਪਾਂ ਨੂੰ ਜ਼ਿਆਦਾ ਔੜ ਦਾ ਸਾਹਮਣਾ ਕਰਨਾ ਪੈ ਜੇ ਨਾ, ਉਹ ਸਾਲ ਆਪਾਂ ਨੂੰ ਝਾੜ ਵਧੀਆ ਹੀ ਮਿਲਦੇ ਨੇ। ਬਾਕੀ ਜੋ ਰੱਬ ਨੇ ਦੇਣਾ ਉਹ ਤੋਂ ਆਪਾਂ ਭੱਜ ਨਹੀਂ ਸਕਦੇ, तो रब का शुक्र करया करो जो आपां नूं मिलदा है। तो किसान भीरो, जो अगे झाड़ आपां नूं देखण नूं किदां मिल सकदे ने, तुहाडे लई आ भी चंगी गल है, इस बार परमात्मा का कोई चंगा आपां कर्म किया होया ला लो भी, जो पूछा 121 PR 114 इस दे विच पिछले साल बौने बूझे की इन्नी क समस्या आई सी भी कुछ भी पल्ले नहीं पिया किसानां दे, इस बार एक भी बूझा नहीं देखण नूं मिल रहा। मैं अपने तकरीबन गुआंढी ने जिन्हें भी अपने पिंड के बंदे ने जां अपने एरिए दे विच लगातार आपां देखते रहने गे, झोने फील्ड विजिट करते रहने गे, एक भी बौना बूझा नहीं कितें देखन नूं मिल रहा, पूरे वधिया एन प्रॉपर टॉप के झोने खड़े ने सब दे, इहदा मतलब तां इही होया भी आपां नूं झाड़ वधिया ही मिलणगे। ते किसान वीरो, ते जो झोने मैं देखे ने गे, खैर उहनां दे विच्चों परमल वरायटियां जिद्दां अपनियां आउंदियां नेगियां, PR 114 का भी मैनू वधिया झाड़ मिल देखण नूं लग रहा, 121 भी वधिया लग रही आ, पूसा 44 पीली पूछा
ਝੋਨੇ ਪ੍ਰੋਪਰ ਹੀ ਵੀ ਵਧੀਆ ਖੜੇ ਨੇ। ਪੀਆਰ 131 ਦਾ ਜੋ ਰੋਹਬ ਆ ਉਹ ਸਭ ਤੋਂ ਵੱਖਰਾ ਦੇਖਣ ਨੂੰ ਲੱਗ ਰਿਹਾ ਇਸ ਵਾਰ। ਪੀਆਰ 126 ਜੋ ਝੋਨਾ ਉਹਦਾ ਤਾਂ ਚਲੋ ਆਪਾਂ 2-3 ਸਾਲ ਤੋਂ ਦੇਖ ਹੀ ਰਹੇ, ਉਹਦਾ ਝਾੜ ਆਪਾਂ ਨੂੰ ਵਧੀਆ ਹੀ ਦੇਖਣ ਨੂੰ ਮਿਲ ਰਿਹਾ। ਅਤੇ ਆਪਾਂ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਦੇ ਹਾਂ ਵੀ ਜੋ ਪੀਆਰ 126 ਗੇਤੀਆਂ ਪਛੇਤੀਆਂ ਵੀ ਉਹਨਾਂ ਦਾ ਕਿੱਦਾਂ ਲੱਗੂ। ਜੋ ਪੀਆਰ 126 ਗੇਤੀਆਂ ਨੇ ਕਿਸਾਨ ਵੀਰੋ, ਇਹਨਾਂ ਦਾ ਝਾੜ ਵੀ ਇਸ ਵਾਰ ਵਧੀਆ ਹੀ ਮਿਲੂ, ਕਿਉਂਕਿ ਮੌਸਮ ਦਾ ਟੈਂਪਰੇਚਰ ਘੱਟ ਗਿਆ। ਜਿਹੜੀਆਂ ਜੀਰੀਆਂ ਹੁਣ ਨਿਸਰੀਆਂ ਹੋਈਆਂ ਸੀਗੀਆਂ ਪਕਾ ਲੈਣਾ ਜੀਰੀਆਂ ਨੇ, ਹੁਣ ਇਸ ਟਾਈਮ ਤੁਸੀਂ ਦੇਖਿਓ 1% ਵੀ ਝੋਨੇ ਦੇ ਵਿੱਚ ਫੜਾ ਨਹੀਂ ਦੇਖਣ ਨੂੰ ਮਿਲ ਰਿਹਾ ਤੁਹਾਨੂੰ, ਜਿਨ੍ਹਾਂ ਨੇ ਪੂਰਾ ਵਧੀਆ ਐਨ ਆਪਣੇ ਪ੍ਰੋਪਰ ਮਤਲਬ ਕਿ ਫਰਟੀਲਾਈਜ਼ਰ ਮੈਨੇਜਮੈਂਟ ਪੂਰਾ ਵਧੀਆ ਰੱਖਿਆ ਗਾ। ਅਤੇ ਜੋ ਗੱਲ ਆ ਗਈ ਪਛੇਤੀਆਂ ਦੀ, ਉਹਨਾਂ ਦੇ ਵਿੱਚ ਹਾਂ ਤੁਹਾਨੂੰ ਪੱਤਾ ਲਪੇੜ ਅਤੇ ਗੋਭ ਦੀ ਸੁੰਡੀ ਦਾ ਅਟੈਕ ਜ਼ਰੂਰ ਦੇਖਣ ਨੂੰ ਮਿਲਿਆ, ਪਰ ਅਦਰ ਕੋਈ ਵੀ ਉਹਨਾਂ ਨੂੰ ਬਿਮਾਰੀ ਨਹੀਂ ਹੈਗੀ, ਜਿੱਦਾਂ ਕੋਈ ਸੀਤ ਬਲੈਡ ਦੀ ਸਮੱਸਿਆ ਨਹੀਂ ਹਜੇ ਤੱਕ ਦੇਖਣ ਨੂੰ ਮਿਲ ਰਹੀ, ਅਤੇ ਨਾ ਹੀ ਆਪਾਂ ਨੂੰ ਤੇਲੇ ਦੀ ਸਮੱਸਿਆ ਕਿਤੇ ਦੇਖਣ ਨੂੰ ਮਿਲ ਰਹੀ ਹੈਗੀ। ਅਤੇ ਵਧੀਆ ਆਪਾਂ ਨੂੰ ਉਹਦੇ ਤੋਂ ਵੀ ਝਾੜ ਦੇਖਣ ਨੂੰ ਉਮੀਦ ਆ। ਮੈਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਜੋ ਆਪਣੇ ਮੱਕੀ ਵਾਲੇ ਵਾਹਣਾਂ ਦੇ ਵਿੱਚ ਜਾਂ ਲੇਟ ਵਰਾਇਟੀਆਂ ਜਿੱਥੇ ਲੱਗੀਆਂ ਨੇ, ਉਹਨਾਂ ਦਾ ਝੋਨਾ ਜੋ ਉਹਨਾਂ ਦਾ ਝਾੜ ਆ ਪੂਰਾ ਵਧੀਆ ਆਪਾਂ ਨੂੰ ਰਿਕਾਰਡ ਝਾੜ ਮਿਲਣ ਦੀ ਉਮੀਦ ਆ। ਇਸ ਵਾਰ ਕਿਸਾਨ ਵੀਰੋ ਘਬਰਾਉਣਾ, ਜੋ ਆਪਾਂ ਨੂੰ ਪਰਮਾਤਮਾ ਨੇ ਦੇਣਾ ਉਹੀ ਦੇਣਾ। ਆਪਾਂ ਕੀ ਕਰਦੇ ਸੀਗੇ, ਆਪਾਂ ਨੇ ਦੇਖੋ 2-2, 3-3 ਸਪਰੇਆਂ ਕਰਤੀਆਂ ਹਰ ਇੱਕ ਨੇ। ਤੁਸੀਂ ਸਾਰੇ ਇਸ ਗੱਲ ਨੂੰ ਪੂਰੇ ਧਿਆਨ ਨਾਲ ਅਤੇ ਦਲੀਲ ਨਾਲ ਗੱਲ ਸੁਣਿਓ, ਆਪਾਂ 3-3 ਸਪਰੇਆਂ ਕਰਤੀਆਂ, ਸੁੰਡੀ ਮਰੀ ਨਹੀਂ। ਪਰਮਾਤਮਾ ਨੇ ਸਿਰਫ 3 ਘੰਟਿਆਂ ਦਾ ਮੀਂਹ ਪਾਇਆ, ਸੁੰਡੀ ਦਾ ਖਾਤਮਾ ਕਰਤਾ ਆਪਣੇ ਹੱਡ ਸਖਾਲੇ ਕਰਤੇ। ਅਤੇ ਆਪਾਂ ਉਹਦੇ 'ਤੇ ਰੋਸ ਪਤਾ ਕੀ ਕਰ ਰਹੇ ਨੇ ਕਿਸਾਨ ਵੀਰ ਹੁਣ, ਵੀ ਉਹਨੇ ਬੂਰ ਝਾੜਤਾ। ਉਹ ਜਿਹੜਾ ਬੂਰ ਝੜ ਗਿਆ, ਆਪਾਂ ਨੂੰ ਕੀ ਪਤਾ ਵੀ ਉਹਦੇ ਨਾਲ ਆਪਣਾ ਕਿੰਨਾ ਕੁ ਫਾਇਦਾ ਆਉਣਾ ਸੀ। ਅਤੇ ਰਹੀ ਗੱਲ ਤੁਹਾਡੇ ਨਾਲ, ਆਪਾਂ ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ, ਜੋ ਕਣਕ ਸੀਗੀ ਪਿਛਲੇ ਸਾਲ ਐਨ ਕਣਕ ਖੜ੍ਹੀ ਸੀ, ਪੂਰੀ ਪ੍ਰੋਪਰ ਐਨ ਟੋਪ ਦੀ ਕਣਕ ਖੜ੍ਹੀ ਸੀ, ਕਣਕ ਦਾ ਝਾੜ ਕੀ ਆਇਆ 2-2.5 ਕੁਇੰਟਲ, ਮੰਨ ਕੇ ਚਲੋ 12-14 ਕੁਇੰਟਲ ਤੱਕ। ਜੋ ਇਸ ਵਾਰ ਕਣਕ ਸੀਗੀ, ਵਿਸੀਆਂ ਪਈਆਂ ਸੀਗੀਆਂ ਕਣਕਾਂ, ਉੱਤੋਂ ਦੀ ਪਾਣੀ ਚੱਲ ਗਿਆ। ਮੇਰੇ ਖੁਦ ਦੇ ਖੇਤ ਦੀ ਗੱਲ ਕਰਦਾ ਮੈਂ, ਉੱਤੋਂ ਦੀ 2 ਦਿਨ ਮੀਂਹ ਦਾ ਪਾਣੀ ਚੱਲੀ ਗਿਆ, ਅਤੇ ਕਣਕ ਨੇ ਝਾੜ ਕਿੰਨਾ ਦਿੱਤਾ, 23.5 ਕੁਇੰਟਲ। ਮੈਨੂੰ ਮੀਂਹ ਦਾ ਫਾਇਦਾ ਲੱਗਿਆ ਕਿ ਨੁਕਸਾਨ? ਪਰ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨੀ ਸੀਗੀ ਵੀ ਪਰਮਾਤਮਾ ਨੂੰ ਦੋਸ਼ ਨਾ ਦਿਓ, ਆਪਣਾ ਵਧੀਆ ਫਸਲਾਂ ਦਾ ਝਾੜ ਮਿਲੂ ਆਪਾਂ ਨੂੰ। ਕੋਈ ਪਰਮਾਤਮਾ ਆਪਣਾ ਮਾੜਾ ਨਹੀਂ ਕਰਦਾ, ਉਹਦੇ ਵਿੱਚ ਪਤਾ ਨਹੀਂ ਚੰਗਾ ਕਿੰਨਿਆਂ ਕੁ ਦਾ ਹੋਇਆ ਹੋਣਾ ਗਾ। ਦੋਸ਼ ਨਾ ਦਿਓ, ਆਪਣਾ ਹਮੇਸ਼ਾ ਫਾਇਦਾ ਹੀ ਹੋਊਗਾ, ਅਤੇ ਝਾੜ ਵੀ ਆਪਾਂ ਨੂੰ ਵਧੀਆ ਮਿਲਣਗੇ, ਆਉਣ ਵਾਲਾ ਮੌਸਮ ਵੀ ਆਪਾਂ ਨੂੰ ਖੁਸ਼ਕ ਹੀ ਰਹੂਗਾ, ਅਤੇ ਵਧੀਆ ਆਪਾਂ ਨੂੰ ਪਰਮਾਤਮਾ ਵਾਢੀ ਕਰਨ ਦਾ ਵੀ ਟਾਈਮ ਦਊ, ਫਸਲ ਬੀਜਣ ਦਾ ਵੀ ਟਾਈਮ ਦਊ। ਉਹਨੇ ਜੰਮਿਆ, ਉਹਨੇ ਹੀ ਪਾਲਣਾ, ਉਹਨੇ ਹੀ ਆਪਾਂ ਨੂੰ ਸਭ ਕੁਛ ਦੇਣਾ, ਆਪਾਂ ਨੂੰ ਉਹਦੇ 'ਤੇ ਰੋਸ ਕਰਕੇ ਆਪਾਂ ਕੁਛ ਨਹੀਂ ਕਰ ਸਕਦੇ। ਅਤੇ ਜੋ ਝੋਨੇ ਨੇਗੇ ਪ੍ਰੋਪਰ ਸਾਰੇ ਹੀ ਇਸ ਵਾਰ ਟੋਪ ਦੇ ਖੜ੍ਹੇ ਨੇ। ਕੁਛ ਕੁ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਜਿੱਦਾਂ ਝੋਨੇ ਘੱਟ ਮਤਲਬ ਕਿ ਹਲਕੇ ਦੇਖਣ ਨੂੰ ਲੱਗਦੇ ਸੀਗੇ, ਉੱਥੇ ਕੋਈ ਆਪਾਂ ਨੂੰ ਝਾੜ ਘੱਟ ਦੀ ਉਮੀਦ ਹੋ ਸਕਦੀ ਹੈ, ਪਰ ਫਿਲਹਾਲ ਜੋ ਝੋਨੇ ਖੜ੍ਹੇ ਨੇ ਸਾਰੇ ਵਧੀਆ ਨੇ, ਝਾੜ ਆਪਾਂ ਨੂੰ ਵਧੀਆ ਹੀ ਮਿਲਣਗੇ, ਪੂਰੇ ਪ੍ਰੋਪਰ ਝਾੜ ਮਿਲਣਗੇ। ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਬਿਲਕੁਲ ਨਹੀਂ ਪਏ, ਔੜ ਕਰਕੇ ਫਸਲਾਂ ਦੇ ਵਿੱਚ ਰੇਹ ਬਹੁਤ ਜ਼ਿਆਦਾ ਪੈ ਗਿਆ, ਰੇਹ ਪੈਣ ਕਰਕੇ ਫਸਲਾਂ ਨੂੰ ਪੱਤਾ ਲਪੇਟ ਦਾ ਅਟੈਕ ਦੇਖਣ ਨੂੰ ਮਿਲਿਆ, ਅਤੇ ਫਸਲਾਂ ਨੇ ਪ੍ਰੋਪਰ ਗਰੋਥ ਨਹੀਂ ਮਿਲੀ ਫਸਲਾਂ ਨੂੰ। ਜਿੱਦਾਂ ਆਪਣਾ ਸੰਗਰੂਰ, ਮਾਨਸਾ, ਬਠਿੰਡਾ ਜੋਨ ਜੋ ਇਹ ਏਰੀਏ ਨੇਗੇ ਜਿੱਥੇ ਮੀਂਹ ਬਹੁਤ ਘੱਟ ਪਿਆ, ਕਿਤੇ ਕਿਤੇ ਫਸਲਾਂ ਬਹੁਤ ਵਧੀਆ ਖੜ੍ਹੀਆਂ ਨੇ, ਕਿਤੇ ਕਿਤੇ ਫਸਲਾਂ ਦਾ ਬਹੁਤ ਬੁਰਾ ਹਾਲ ਹੋਇਆ ਦੇਖਿਆ ਮੈਂ। ਜਿੱਦਾਂ ਜਿੱਦਾਂ ਕਿਸਾਨ ਵੀਰ ਆਪਾਂ ਨੂੰ ਫੀਡਬੈਕ ਦਿੰਦੇ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂਗੇ। ਅਤੇ ਕਿਸਾਨ ਵੀਰੋ, ਆਪਣੀ ਅੱਜ ਦੀ ਵੀਡੀਓ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਉਮੀਦ ਆ ਤੁਹਾਨੂੰ ਸਾਰੀ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਅਤੇ ਬੈੱਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਹਰ ਇੱਕ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਇਸੇ ਤਰ੍ਹਾਂ ਤੁਹਾਡੇ ਅੱਗੇ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।